देश प्रदेश लाइव नाल जुड़े हुए सारे दर्शकों का अज्ज दे शो दे विच स्वागत ते नाल ही कनेडा जाने वाले बच्चों लिए काफ़ी वड्डी खुशखबरी है कि अज्ज साडे नाल ICCRC मैंबर जुड़े ने जिहदे स्टूडेंट्स नूं बहुत बेनीफिट होने ने। जिहड़े विद्यार्थी इत्थों कैनेडा जा रहे हैं उन्होंने PR वास्ते भी डिटेल दे विच जानकारी दी जाऊगी। बहुत सारिया ऑप्शनस प्लस टू तो बाद बहुत सारिया ऑप्शनस जिहड़ियां ने वह BA तो बाद साडे नाल सांझियां करनगे। कई बार बच्चों नूं जिहड़े कोर्सिस ने वह पंजाब के जिहड़े कंसलटेंट्स एजेंट्स ने वह नहीं दस रहे। सो बहुत वड्डी ऑप्शन ह्यूज ऑप्शनस जिहड़ी हैगी है तुहाडे नाल अज्ज सांझी करन दी कोशिश करांगे। और काफ़ी सारे जिहड़े कॉलेजिस ते यूनिवर्सिटियां भी विजिट कर रही ने पंजाब दे विच विजडम इमीग्रेशन कंसलटेंसी तहत जी काफ़ी दो जो वे सैमीनार किए जा रहे हैं जिन्हों के 24 तरीक न 17 तरीक न वक् वक् कॉलेज यूनिवर्सिटी आ रही हैं। सो विद्यार्थियों लिए काफ़ी लाहेवंद होगा सैप्टेंबर इनटेक। सो शुरुआत करते हैं कनेडा वालों रजिस्टर्ड मानता प्राप्त एजेंट जिन्होंने आप एक विद्यार्थी जीवन शुरू किया कैनेडा दे विच उत्थों पढ़न तो बाद लाइसेंस लिया, लाइसेंस लैण तो बाद कैनेडा दे विच प्रैक्टिस शुरू की, कैनेडा तो बाद हुण पंजाब दे विच प्रैक्टिस शुरू की है। सो विद्यार्थियों नूं बहुत लाहेवंद हो सकती है ये चीज़ के जिहड़े आप ईश्विंदर सिंह वड़ैच जी उत्थे पढ़े ने जिन्होंने आप उत्थों दे सिस्टम नूं समझिया फिर उत्थों लाइसेंस लिया ICCRC मैंबर तो बनन तो बाद हुण विद्यार्थियों नूं जिहड़ी सर्विस दे रहे ने। सो विद्यार्थियों लई एक चीज़ लाहेवंद हैगी और चलदे शो दे दौरान तुहानूं वीडियो भी दिखावांगे जो कि कैनेडियन गौरमेंट वल्लों प्रसारित की जा रही है जिद विशेष तौर पर यूट्यूब पर तुम भी भर सकते हो ICCRC पंजाबी जिदे दसया जा रहा है कि ICCRC मैंबर कौन होंगे वे बेनीफिट की ने। उस तो इलावा जिहड़े भी पंजाब दे विच इस चीज़ की प्रैक्टिस कर रहे हैं और पैसे लेंदे ने कंसलटेंसी देने दे खास तौर पर वह गैर कानूनी है जिस तहत काफ़ी वड्डियां सजावं भी हो सकती हैं। सो तुहाडे लई काफ़ी अज खुशखबरी हैगी है जिद असी ICCRC मैंबर तो वधेरे जानकारी लई कैनेडा संबंधी बहुत सारिया गल्लां बातां जिहड़ियां अज उन्हां दे नाल सांझियां करनियां हैगियां। इश्विंदर जी सब तो पहला तुहाडा इस प्रोग्राम दे विच स्वागत है जी। थैंक यू संधू जी। शुरुआत मैं करनी चाहूंगा विजडम इमीग्रेशन कंसलटेंसी किवें होंद विच आई, किवें तुसीं उस ते स्टूडेंट तो बाद यह सोचा कि हाँ तुसीं भी हुण विद्यार्थी जिहड़ी गाइडेंस दो। सब तो पहले तो सारे दर्शकों नूं मेरे वालों प्यार भरा सत श्री अकाल जी। विजडम इमीग्रेशन कैनेडा दे विच इक फैडरली इनकॉर्पोरेटेड इनकॉर्पोरेशन हैगी है जिहदे विच डायरैक्टर मैं हैगा ते साडा एक ब्रांच ऑफिस इंडिया दे विच खुल्लिया होया सारिया सर्विसिज प्रोवाइड करते हैं इमीग्रेशन रिलेटिड जिवें कि स्टूडेंट वीजा परमानेंट रेजिडेंसी स्टूडेंट नूं सारा गाइड किया जाता है कि उत्थे जाके वह किस तरीके नाल अपने फ्यूचर प्लैन्स प्लैन कर सकते हैं किहड़े कोर्स करके वह किस तरीके नाल उत्थे सैटल हो सकते हैं। उन्होंने एयरपोर्ट पिकअप आती है कॉलेज तो जिन्हां दे रिश्तेदार हैगे आ तां उन्हां दे नेड़े किहड़े कॉलेज है वह सारा कुछ A to Z उन्हां नूं गाइडेंस दिती जाती जी। जिवें तुसीं दस्सिया कि लुधियाणा दे विच इक ब्रांच बनाई गई है सिर्फ कैनेडा बेस्ड हो तुसीं ICCRC मैंबर हो कैनेडा दीयां बहुत अच्छियां सेवावां तुसीं जिहड़े हैगे लोकां नूं सर्विस दे रहे हो। मेरी ऑफ द रिकॉर्ड इश्विंदर जी नाल चाह दे उपर गल हो रही सी कि इन्हां वल्लों पंजाब दे स्टूडेंट्स लई काफ़ी अच्छियां जिहड़ियां सेवावां ने उपलब्ध कराईआं जा रहीआं ने। इहदे विच स्टूडेंट वीज़ा और PR दोवां ही गाइडेंस दे रहे हो तुसीं कैनेडा लई। हाँ जी मिस्टर संधी असी PR लिए भी करते हैं डील्स जिहड़े कि स्किल्ड वर्करस आ जाते हैं वो डिफरेंट कैटेगरी हैगी है पर अज आप कला स्टूडेंट वीज़ा ते ही फोकस करके स्टूडेंट वीज़े भी बहुत वड्डी लोड़ है अज दी डेट दे विच गाइडेंस दी। हाँ मेरे ख्याल जो रिक्वायरमेंट वाल जाने पासपोर्ट चाहिए अकैडमिक सर्टिफिकेट्स चाहिए ने विद्यार्थी IELTS का सर्टिफिकेट चाहिए है GIC अकाउंट खुल गया फीस की रसीद हो लगता है कि शायद इन चीज़ों साडा वीज़ा आ जूगा। जो कि मैं अक्सर कहना कि जंग उस दिन शुरू होंगी जो वीज़ा आ जाता है तुहानू अपने कॉलेज बारे पता होना चाहिए कोर्स बारे पता होना चाहिए पक्के किवें होना हुण उत्थे जिहड़ियां हैगियां नवीं स्कीम्स जिहड़ियां एक्सप्रेस एंट्री तहत आईआं ने उन्हां तहत तुसीं पक्के होना क्रेडिट एक्सपीरियंस क्लास तहत होना बहुत सारिया ऑप्शन निकलदियां ने। सो कई बार बच्चा गलत जी है कोर्स या कॉलेज चूज कर लैंदा उसकी मार पै रही है हुण तुहाडे नाल इस तरह नहीं होगा क्योंकि ICCRC मैंबर एक ट्रेंड गौरमेंट वालों रिकॉगनाइज्ड कंसलटेंसी प्रोवाइड करवाई जाती है जो कि फ्री ऑफ कॉस्ट कैनेडा लई जिहड़ी हैगी सर्विस जिहड़ी हैगी शुरुआत करांगे। शुरू दे विच मैं सब तो पहला कहूंगा कि एक विद्यार्थी लई ICCRC मैंबर दे की बेनीफिट हो सकते हैं। ICCRC मैंबर तो केस लाण नाल फायदा किसी भी स्टूडेंट नूं ये होंदा है कि एक तो उन्होंने लीगल रैप्रजेंटेटिव हो जाता जिहड़ा कि एम्बेसी उन्हें रैकोगनाइज करती है। ठीक है सैकेंड थिंग इज जे तुहाडा कंसलटेंट ICCRC मैंबर नहीं हैगा तो उन्हें कोई पढ़ाई नहीं की हुई इन टर्म्स ऑफ इमीग्रेशन। ठीक है इमीग्रेशन के बारे में कोई नॉलेज नहीं हैगी हुण तो जिवें तुसी एग्जाम्पल लै सकते हो तुसी बीमार होंगे हो कई बार तुसी कैमिस्ट कोल चले जाते हो। ठीक है कैमिस्ट तो भी दवाई लेने हो। ठीक है एक पासे डॉक्टर भी हैगा। ठीक है हुण कैमिस्ट दी की बैकग्राउंड हैगी है किसी नूं नहीं पता। ठीक है अल्टीमेटली तो फार्मेसी ही कीती माड़ा मोटा सिखिया होंदा बस दवाई दे देनी पर वो ऑथराइज नहीं हैगा लीगल
ਪ੍ਰਸਕ੍ਰਾਈਬ ਕਰਨ ਨੂੰ ਮੈਡੀਸਿਨਸ। ਉਸੇ ਤਰੀਕੇ ਨਾਲ ਅਸੀਂ ICCRC ਮੈਂਬਰਸ ਹੈਗੇ ਹਾਂ ਜਿਹੜੇ ਕਿ ਰੈਕੋਗਨਾਈਜ਼ਡ ਹੈ ਕੈਨੇਡੀਅਨ ਗਵਰਨਮੈਂਟ ਵੱਲੋਂ, ਅਤੇ ਅਸੀਂ ਲੀਗਲੀ ਤੁਹਾਡਾ ਕੇਸ ਰੈਪ੍ਰਜੈਂਟ ਕਰ ਸਕਦੇ ਹਾਂ ਕੈਨੇਡੀਅਨ ਅੰਬੈਸੀ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਅਕੋਰਡਿੰਗ ਟੂ ਲਾਅ ਦੱਸਿਆ ਜਾਊਗਾ ਕਿ ਆਹ ਆਹ ਚੀਜ਼ਾਂ ਵੀਜ਼ਾ ਆਫਿਸਰ ਨੋਰਮਲੀ ਤੁਹਾਡੇ ਕੇਸ ਦੇ ਵਿੱਚ ਦੇਖਦਾ, ਇਹ ਤੁਹਾਡੇ ਵੀਕ ਪੁਆਇੰਟਸ ਹੈਗੇ ਕੇਸ ਦੇ ਵਿੱਚ, ਤੇ ਇਸ ਤਰੀਕੇ ਨਾਲ ਤੁਹਾਨੂੰ ਕੇਸ ਆਪਣਾ ਲੌਂਚ ਕਰਨਾ ਚਾਹੀਦਾ। ਜਿਹੜੇ ਵਿਦਿਆਰਥੀ ਨੇ ਹੁਣ ਅਪਲਾਈ ਕਰਨਾ ਸੈਪਟੈਂਬਰ ਇਨਟੇਕ ਲਈ, ਤੁਸੀਂ ICCRC ਮੈਂਬਰ ਬਤੌਰ ਕੀ ਸਲਾਹ ਦਿੰਦੇ ਹੋ ਕਿ ਬੱਚਿਆਂ ਨੂੰ ਕਿਸ ਗੱਲ ਦਾ ਖਿਆਲ ਰੱਖਣਾ ਚਾਹੀਦਾ? ਜਿਵੇਂ ਮੈਂ ਦੱਸਿਆ ਕਿ 6 ਚੀਜ਼ਾਂ ਬੱਚਾ ਇਕੱਠੀਆਂ ਕਰਕੇ ਸੋਚਦਾ ਕਿ ਹੁਣ ਕੈਨੇਡਾ ਚਲਾ ਜਾਊਂਗਾ ਔਰ ਆਉਣ ਵਾਲੇ ਸਮੇਂ 'ਚ ਪੱਕਾ ਹੋ ਜਾਊਂਗਾ, ਇੰਨਾ ਵੀ ਸੌਖਾ ਨਹੀਂ ਹੁੰਦਾ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਕੈਨੇਡੀਅਨ ਸਟੂਡੈਂਟਸ ਚਾਹਵਾਨਾਂ ਨੂੰ? ਜਦੋਂ ਕੋਈ ਵੀ ਸਟੂਡੈਂਟ ਆਉਂਦਾ ਮੇਰੇ ਕੋਲ, ਸਭ ਤੋਂ ਪਹਿਲਾਂ ਤਾਂ ਉਹਨੂੰ ਇਹ ਪੁੱਛਿਆ ਜਾਂਦਾ ਹੈ ਕਿ ਤੂੰ ਕਰਨਾ ਕੀ ਚਾਹੁੰਦਾ ਅੱਗੇ ਜਾ ਕੇ, ਠੀਕ ਹੈ? ਮੇਨ ਚੀਜ਼ ਦਾ ਕੁਐਸਚਨ ਇਹੀ ਇਹੀ ਹੁੰਦਾ। ਹੁਣ ਕਈ ਸਟੂਡੈਂਟਸ ਆਉਂਦੇ ਆ ਮੈਨੂੰ ਕਹਿੰਦੇ ਜੀ ਤੁਸੀਂ ਸਾਨੂੰ ਕੋਈ ਕੋਰਸ ਦੱਸ ਦਿਓ ਜਿਹਦਾ ਅੱਗੇ ਜਾ ਕੇ ਫਿਊਚਰ 'ਚ ਬਹੁਤ ਸਕੋਪ ਹੋਊਗਾ। ਮੈਂ ਕਿਹਾ ਤੇਰਾ ਮੈਂ ਕਿਹਾ ਫਿਊਚਰ ਕਿੰਨੇ ਦੇਖਿਆ? ਮੇਨ ਚੀਜ਼ ਤਾਂ ਇਹ ਹੈ ਨਾ, ਫਿਊਚਰ ਕਿੰਨੇ ਦੇਖਿਆ, ਅੱਗੇ ਜਾ ਕੇ ਉਹਦਾ ਸਕੋਪ ਰਹਿਣਾ ਕਿ ਨਹੀਂ ਰਹਿਣਾ, ਜਦ ਤੱਕ ਤੂੰ ਆਪਣੀ ਗ੍ਰੈਜੂਏਸ਼ਨ ਕਰਨੀ ਹੈ ਤੂੰ ਆਪਣਾ ਇੰਟਰਸਟ ਦੱਸ ਕੇ ਇਹਦੇ ਵਿੱਚ ਕੀ ਪੜ੍ਹਨਾ ਚਾਹੁੰਦਾ ਤੂੰ। ਫਿਰ ਕਈਆਂ ਨੂੰ ਪਤਾ ਨਹੀਂ ਹੁੰਦਾ, ਫਿਰ ਉਹਨਾਂ ਦੀ ਥੋੜ੍ਹੀ ਕੈਰੀਅਰ ਕਾਉਂਸਲਿੰਗ ਕਰਨੀ ਪੈਂਦੀ ਹੈ, ਉਹਨਾਂ ਨੂੰ ਦੱਸਣਾ ਪੈਂਦਾ ਕਿ ਤੁਹਾਡੇ ਲਈ ਤੁਹਾਡੇ ਨੰਬਰ ਇਸ ਕੋਰਸ ਦੇ ਵਿੱਚ ਜ਼ਿਆਦਾ ਆ ਰਹੇ, ਇਸ ਅਕੋਰਡਿੰਗਲੀ ਤੂੰ ਸਬਜੈਕਟ ਚੂਜ਼ ਕਰੋ ਜਿਹੜੇ ਕੋਰਸਿਸ ਅੱਗੇ ਲੈਣੇ ਆ। ਫੋਰ ਐਗਜ਼ਾਮਪਲ ਕਈ ਕੋਰਸਿਸ ਕਈ ਸਟੂਡੈਂਟਸ ਆਉਂਦੇ ਆ ਜਿਹੜੇ ਨੋਨ ਮੈਡੀਕਲ ਬੈਕਗਰਾਉਂਡ ਦੇ ਹੈਗੇ ਆ, ਉਹਨਾਂ ਕਈਆਂ ਦੀ ਫਿਜ਼ਿਕਸ ਬੈਕਗਰਾਉਂਡ ਬਹੁਤ ਚੰਗੀ ਹੈ। ਹੁਣ ਫਿਜ਼ਿਕਸ ਦੇ ਨਾਲ ਰੈਲੀਵੈਂਟ ਬਹੁਤ ਕੋਰਸਿਸ ਹੈਗੇ ਆ, ਨਾਰਦਰਨ ਲਾਈਟਸ ਕਾਲਜ ਆਪਣੇ ਕੋਲ 24 ਤਰੀਕ ਨੂੰ ਆ ਰਿਹਾ, ਉਹਨਾਂ ਕੋਲ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਦਾ ਕੋਰਸ ਹੈਗਾ ਜਿਹੜਾ ਕਿ ਅਵਾਰਡ ਵਿਨਿੰਗ ਕੋਰਸ ਹੈ ਉੱਥੋਂ ਦਾ ਕੈਨੇਡਾ ਦਾ। ਹੁਣ ਫਿਜ਼ਿਕਸ ਦੇ ਨਾਲ ਮਕੈਨੀਕਲ ਇੰਜੀਨੀਅਰਿੰਗ ਵੀ ਆ ਜਾਂਦੀ ਹੈ, ਉਹ ਵੀ ਕੋਰਸਿਸ ਅਵੇਲੇਬਲ ਹੈਗੇ ਆ। ਸੇਂਟ ਲਾਰੈਂਸ ਕਾਲਜ 'ਚ ਅਵੇਲੇਬਲ ਹੈਗੇ ਜਿਹੜਾ ਕਿ ਅਗੇਨ 24th ਨੂੰ ਆ ਰਿਹਾ ਸਾਡੇ ਕੋਲ। ਉਸ ਤੋਂ ਬਾਅਦ ਨੋਨ ਮੈਡੀਕਲ 'ਚ ਆ ਜਾਂਦਾ ਜਿਵੇਂ ਕੰਪਿਊਟਰ ਫੀਲਡ ਆ ਜਾਂਦੀ ਹੈ, ਬੇਸ਼ੁਮਾਰ ਕੋਰਸਿਸ ਹੈਗੇ ਆ। ਕੈਪੀਲੈਨੋ ਯੂਨੀਵਰਸਿਟੀ ਆ ਰਹੀ ਹੈ ਆਪਣੇ ਕੋਲ 17th ਨੂੰ, ਉਹਨਾਂ ਕੋਲ ਬਹੁਤ ਅੱਛੇ ਕੋਰਸਿਸ ਹੈ ਕ੍ਰੀਏਟਿਵ ਮੀਡੀਆ ਆਰਟਸ ਦੇ ਜਿਹੜੇ ਕਿ VFX ਦੇ ਵਿੱਚ ਹੈਲਪ ਕਰਦੇ ਆ ਆਪਣੇ। ਇਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ, ਪਹਿਲਾਂ ਤੁਹਾਨੂੰ ਦੱਸ ਦੇ ਕਿ ਟੀਵੀ ਸਕਰੀਨ ਦੇ ਉੱਪਰ ਜਿਹੜੀ ਐਡਵਰਟੀਜ਼ਮੈਂਟ ਪ੍ਰਸਾਰਿਤ ਕੀਤੀ ਜਾ ਰਹੀ ਹੈ, ਫਲੈਸ਼ ਕੀਤੀ ਜਾ ਰਹੀ ਹੈ, ਉਹ ਹੈ ਕਿ 17 ਤਰੀਕ ਨੂੰ ਕੈਪੀਲੈਨੋ ਯੂਨੀਵਰਸਿਟੀ ਜਿਹੜੀ ਆ ਰਹੀ ਹੈ ਉਹ ਲੁਧਿਆਣਾ ਵਿਜ਼ਡਮ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਆ ਰਹੀ ਹੈ, ਜਦੋਂ ਤੁਸੀਂ ਵਧੇਰੇ ਜਾਣਕਾਰੀ ਲਈ ਅਪੁਆਇੰਟਮੈਂਟ ਵੀ ਲੈ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਸੇ ਤਰ੍ਹਾਂ 24 ਤਰੀਕ ਨੂੰ 4 ਕਾਲਜ ਪਹੁੰਚ ਰਹੇ ਨੇ, ਉਹ ਵੀ ਵਿਜ਼ਡਮ ਇਮੀਗ੍ਰੇਸ਼ਨ ਵੱਲੋਂ ਆਪਣੇ ਲੁਧਿਆਣਾ ਦਫ਼ਤਰ ਦੇ ਵਿੱਚ ਹੀ ਬੁਲਾਏ ਜਾ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਮਿਲ ਸਕਦੇ ਹੋ, ਜਿਨ੍ਹਾਂ ਦੇ ਵਿੱਚ ਕਾਫ਼ੀ ਵੱਡੇ ਬੈਨੀਫਿਟਸ ਹੋ ਸਕਦੇ ਨੇ। ਔਰ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਅਸੀਂ ਡਿਸਕਸ ਕਰ ਰਹੇ ਸੀ ਮੇਰੇ ਖਿਆਲ PG ਵਾਲੇ ਬੱਚਿਆਂ ਨੂੰ ਹੋਏਗਾ, ਕਿਉਂਕਿ ਉਹਨਾਂ ਨੂੰ 6.5 ਬੈਂਡ ਦੀ ਰਿਕੁਆਇਰਮੈਂਟ ਹੁੰਦੀ ਹੈ, ਕਈ ਵਾਰੀ ਨਹੀਂ ਆਉਂਦੇ PG ਵਾਲਿਆਂ ਨੂੰ ਜਿਹੜੇ PG ਸਟੂਡੈਂਟਸ ਹੁੰਦੇ ਆ ਜਿਨ੍ਹਾਂ ਨੇ ਆਲਰੇਡੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਇੰਡੀਆ ਦੇ ਵਿੱਚੋਂ, ਜਿਵੇਂ ਡਿਪਲੋਮਾ ਵੀ ਕੀਤਾ ਹੋਇਆ ਜਾਂ ਡਿਗਰੀ ਕੀਤੀ ਹੋਈ ਹੈ, ਉਹਨਾਂ ਲਈ ਸਪੈਸ਼ਲ ਕੋਰਸਿਸ ਹੈਗੇ ਆ ਜਿਹਦੇ ਵਿੱਚ 6 ਓਵਰਆਲ ਆਈਲੈਟਸ ਦੇ ਨਾਲ ਅਤੇ 5.5 ਈਚ ਦੇ ਨਾਲ ਐਡਮਿਸ਼ਨ ਮਿਲ ਸਕਦੀ ਹੈ। ਕਈ ਸਟੂਡੈਂਟਸ ਵਿੱਚ ਜਿਹੜੇ ਰਹਿ ਜਾਂਦੇ ਆ 6.5 ਓਵਰਆਲ ਅਤੇ 6 ਈਚ ਨਹੀਂ ਆਉਂਦੇ, ਅਤੇ ਮੋਸਟਲੀ ਇਹੀ ਰਿਕੁਆਇਰਮੈਂਟਸ ਹੈਗੀ ਆ ਕੈਨੇਡਾ ਦੇ ਕਾਲਜਿਸ ਅਤੇ ਯੂਨੀਵਰਸਿਟੀਜ਼ ਦੇ ਵਿੱਚ। ਇਸ ਲਈ ਇਹ ਉਹ ਸਟੂਡੈਂਟਸ ਨੂੰ ਫਾਇਦਾਮੰਦ ਹੋਊਗਾ ਜਿਨ੍ਹਾਂ ਨੇ ਆਈਲੈਟਸ ਦੇ ਵਿੱਚ ਇੰਨੇ ਕੋਰਸ ਇੰਨੇ ਮਾਰਕਸ ਨਹੀਂ ਲਏ, ਇੰਨੇ ਬੈਂਡਸ ਨਹੀਂ ਲਏ, ਅਤੇ ਪਲੱਸ ਇਹਦੇ ਵਿੱਚ ਨਾਲ ਤੁਹਾਡੇ ਜਿਹੜੇ ਫੀਸ ਵੀ ਹੈਗੀ ਹੈ ਕਾਲਜਿਸ ਦੀ ਬਹੁਤ ਲੋ ਹੈਗੀ ਹੈ, ਅਰਾਊਂਡ ਅਬਾਊਟ 2.2 ਲੱਖ ਪਰ ਸਮੈਸਟਰ ਤੋਂ ਸਟਾਰਟ ਹੋ ਰਹੀ ਹੈ। 2 ਸਮੈਸਟਰ ਦੀ ਸਾਲ 'ਚ ਜਾਂਦੀ ਹੈ? 2 ਸਮੈਸਟਰ, 1 ਸਮੈਸਟਰ ਕੈਨੇਡਾ 'ਚ 4 ਮੰਥਸ ਦਾ, ਠੀਕ ਹੈ, ਇੱਕ ਸਾਲ ਨੂੰ ਗਿਣਦੇ ਆ 2 ਸਮੈਸਟਰ, ਜਿਹੜੇ ਬਾਕੀ 4 ਮਹੀਨੇ ਹੁੰਦੇ ਆ ਉਹਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੁੰਦੀ ਹੈ, ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ ਜਾਂ ਤੁਸੀਂ ਉੱਥੇ ਰਹਿ ਕੇ ਆਪਣੇ ਅਗਲੇ ਸਮੈਸਟਰ ਦੇ ਕੋਰਸਿਸ ਲੈ ਕੇ ਆਪਣਾ ਕੋਰਸ ਵੀ ਜਲਦੀ ਖਤਮ ਕਰ ਸਕਦੇ ਹੋ, ਪਹਿਲਾਂ ਵੀ ਸ਼ੁਰੂ ਕਰ ਸਕਦੇ। ਹਾਂਜੀ, ਫਲੈਕਸੀਬਲ ਸਿਸਟਮ ਹੈ ਉੱਥੇ, ਤੁਸੀਂ ਖੁਦ ਆਪਣਾ ਟਾਈਮ ਟੇਬਲ ਬਣਾ ਸਕਦੇ ਹੋ ਆਨਲਾਈਨ ਜੋ ਤੁਸੀਂ ਉੱਥੇ ਜਾਂਦੇ ਹੋ, ਜੇ ਤੁਸੀਂ ਕੰਮ ਕਰ ਰਹੇ ਹੋ ਵਾਈਲ ਯੂ ਆਰ ਸਟੱਡਿੰਗ ਦੈਨ ਉਹਦੇ ਨਾਲ ਤੁਸੀਂ ਆਪਣਾ ਟਾਈਮ ਟੇਬਲ ਫਿਕਸ ਕਰ ਸਕਦੇ ਹੋ ਕਿ ਮੈਂ ਇੰਨੇ ਤੋਂ ਇੰਨੇ ਕੰਮ ਹੈਗਾ ਮੇਰਾ ਅਤੇ ਇੰਨੇ ਤੋਂ ਇੰਨੇ ਮੈਂ ਪੜ੍ਹਾਈ ਕਰਨਾ ਚਾਹੁੰਦਾ ਇਸ ਹਫ਼ਤੇ। ਜੀ, ਸਾਡੇ ਨਾਲ ਨੇ ਸ਼ਵਿੰਦਰ ਵੜੈਚੀ ਜੋ ਕਿ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਅੱਜ ਚਰਚਾ ਕਰ ਰਹੇ ਨੇ ICCRC ਮੈਂਬਰ ਦੇ ਕੀ ਬੈਨੀਫਿਟ ਨੇ, ਔਰ ਵਿਸ਼ੇਸ਼ ਤੌਰ 'ਤੇ ਇਹਨਾਂ ਨੇ ਵਿਜ਼ਿਟਿੰਗ ਇਮੀਗ੍ਰੇਸ਼ਨ ਵੱਲੋਂ 2 ਦਿਨ ਸੈਮੀਨਾਰ ਰੱਖਿਆ 17 ਔਰ 24 ਨੂੰ, ਜਿਸ ਤਹਿਤ 1 ਦਿਨ ਯੂਨੀਵਰਸਿਟੀ ਅਤੇ 1 ਦਿਨ 4 ਕਾਲਜਸ ਦੇ ਨੁਮਾਇੰਦੇ ਬੁਲਾਏ ਜਾ ਰਹੇ ਨੇ, ਔਰ ICCRC ਦੇ ਮੈਂਬਰ ਦੇ ਬੈਨੀਫਿਟ ਤੁਹਾਨੂੰ ਦੱਸ ਕੇ ਹਟੇ ਨੇ। ਪੰਜਾਬ ਦੇ ਵਿੱਚ ਬਿਨਾਂ ICCRC ਮੈਂਬਰ ਤੋਂ ਤੁਹਾਡੀ ਕੋਈ ਫਾਈਲ ਨਹੀਂ ਲਗਾ ਸਕਦਾ, ਪਰ ਲੱਗ ਰਹੀਆਂ ਨੇ ਪੰਜਾਬ ਦੇ ਵਿੱਚ ਪੈਸੇ ਲਏ ਜਾ ਰਹੇ ਨੇ ਜੋ ਕਿ ਗੈਰ ਕਾਨੂੰਨੀ ਕੰਮ ਹੈ। ਇੱਕ ਵੀਡੀਓਜ਼ ਤੁਹਾਨੂੰ ਦਿਖਾਉਣ ਲੱਗੇ ਹੈਗੇ ਆ ਜੋ ਕਿ ਕੈਨੇਡੀਅਨ ਸਰਕਾਰ ਵੱਲੋਂ ਕੈਨੇਡੀਅਨ ਇਮੀਗ੍ਰੇਸ਼ਨ ਔਰ ਹਾਈ ਕਮਿਸ਼ਨ ਵੱਲੋਂ ਜਨਹਿਤ ਵਿੱਚ ਜਾਰੀ ਕੀਤੀ ਗਈ ਹੈ ਕਿ ਕਿਵੇਂ ਬੱਚੇ ਜਿਹੜੇ ਹੈਗੇ ਨੇ ਆਪਣੀ ਫਾਈਲ ਲਾ ਸਕਦੇ ਨੇ, ਕਿਸ ਕੋਲ ਲਾ ਸਕਦੇ ਨੇ, ਕਿਉਂ ਲਗਾ ਸਕਦੇ ਨੇ, ਉਹ ਵੀਡੀਓ ਦੇਖਦੇ ਹਾਂ। ਉਸ ਤੋਂ ਬਾਅਦ ਜਿਹੜੇ ਵਿਦਿਆਰਥੀ ਕੈਨੇਡਾ ਤੋਂ ਰਿਜੈਕਟਡ ਨੇ ਉਹਨਾਂ ਵਾਸਤੇ ਵੀ ICCRC ਮੈਂਬਰ ਤੁਹਾਡਾ ਕੇਸ ਲੜ ਸਕਦਾ, ਅਪੀਲ ਕਰ ਸਕਦਾ, ਜਾਂ ਤੁਹਾਡੇ ਜਿਹੜੇ ਦੁਬਾਰਾ ਹੈਗੇ ਕੇਸ ਉਹ ਲੱਗ ਸਕਦੇ ਨੇ। ਭਾਵੇਂ SPP ਦੇ ਵਿੱਚ ਦੁਬਾਰਾ ਕੇਸ ਨਹੀਂ ਲੱਗ ਸਕਦਾ, ਪਰ ਜਨਰਲ ਕੈਟਾ
दुनिया भर विचों लोग कैनेडा आने वास्ते अर्जी देंदे हन। बहुतियां कोल हुनर अते सिख्या है जिस दी कैनेडा नू लोड़ है, जां ओह अपने परिवार दे मैंबरां नू मिलण आउंदे हन कुछ घूमण पढ़न वास्ते जां आरजी तौर ते काम करन आउंदे हन, दूसरे सुरक्षा ते आजादी लभदे हन। कैनेडा विच आवास करना जिंदगी बदलण वाला तजर्बा हुंदा है, एक बहुत ही अहम फैसला जो किसी ने बनाना हुंदा है। इस करके बहुते आवासियों नू अर्जी की कार्रवाई विच मदद की लोड़ हुंदी है। कुछ लोग इमीग्रेशन लई मदद करन वास्ते अपनियां सेवावां पेश करदे हन, पर बहुतियां नू ए करन दी इजाजत नहीं हुंदी। कैनेडियन इमीग्रेशन लई फीस लैके मशवरा देना गैर कानूनी है। जे ओ कैनेडियन ला सोसाइटी, क्यूबैक चैंबर्स ऑफ नोटरीज जां ICCRC गैर प्रमाणित नुमाइंदियां नू $1,00,000 तक जुर्माना हो सकता है जां 2 साल तक लई जेल भेजा जा सकता है। ICCRC तुहाडी सुरक्षा लई स्थापित किया गया है। कैनेडियन इमीग्रेशन सलाहकार सरकार दी आग्या नाल काम करदे हन। दुनिया भर विच 3,000 तों वध प्रमाणित इमीग्रेशन सलाहकार हन जिन्हां नूं तुहाडी अर्जी भरन दा तजर्बा, सिखलाई अते जानकारी है। होर प्रमाणित इमीग्रेशन सलाहकार लभण लई साडी वैबसाइट ते जाओ जी। अपने भविख नूं सुरक्षित करो ते अपने कैनेडियन सुपनियां नूं पूरा करो। सो आ जिहड़ी तुसीं वीडियो देखी है जिहड़ी कि जनहित विच कैनेडियन गौरमेंट वल्लों, कैनेडियन सरकार वल्लों, कैनेडियन हाई कमिश्नर वल्लों, एम्बैसी वल्लों रल के सांझे रूप दे विच जनहित च जारी की गई है। सो तुसीं ICCRC मैंबर दे वध तों वध लाभ उठा सकदे हो। ICCRC मैंबर इशविंदर वड़ैच जी साडे नाल इस वक्त मंच दे मौजूद ने, जो कि विजडम इमीग्रेशन कंसल्टेंसी वल्लों बहुत सारियां गल्लां बातां साडे नाल सांझियां कर रहे हैं, जिन्हां दा 24 ते 17 तरीक नूं फिर भी हैगा, 24 मई नूं, 17 तरीक नूं कैपलन यूनिवर्सिटी ते 4 कॉलेजेस 24 तरीक नूं आ रहे हैं। इहदा फाइनैंशली बेनीफिट की हो सकता है बच्चों नूं, क्योंकि अक्सर जिहड़ियां फीसां ने ओह वेव कर दित्तियां जांदियां ने, इहदे विच की तुसीं भी कर रहे हो कुछ? हाँ जी, इस दोवें फेयर दे विच मेरी जिहड़ी फीस हुंदी है, जिहड़ी नॉर्मली असीं चार्ज करदे हां 30,000 रुपीज़ हैगी है, जिहड़ी विजडम इमीग्रेशन वल्लों है, ओह सारी वेव ऑफ है, 30,000 टोटल ऑफ है, प्लस कॉलेज वालों एप्लीकेशन फी वेवियर्स भी मिल रहे हैं, प्लस कई कॉलेज इहो जिहे भी हैगे जिथे इह स्कॉलरशिप्स लई भी स्टूडेंट्स अप्लाई कर सकते हैं। जी हुण उस मुद्दे वाला ने जी, जिहड़े चलो बच्चों नूं किवें आर्ट्स वाले नूं मैडिकल वाले नूं किवें सिलेक्शन करनी चाहिए है, उहदे बारे भी गल करांगे। एक बहुत बड़ा बेनीफिट दिता जा रहा है, ICCRC मैंबर बतौर काफ़ी अच्छी एक नॉलेज लैके ने कि कैपलिन यूनिवर्सिटी वालों एक इंटरनेशनल मैनेजमेंट का जिहड़ा ग्रैजुएट डिप्लोमा हैगा वह करवाया जा रहा है, पर तुहानू नाल नाल खुशखबरी की गल यह है कि तुहानू नाल नाल UK की भी एक MSc की इंटरनेशनल बिजनेस की जिहड़ी हैगी है डिग्री मिलेगी। सो एक बहुत बड़ा बेनीफिट ड्यूअल, एक साल के विच या 2 साल के विच जिहड़ी तुसीं पढ़ाई पढ़ रहे हो उहदियां 2 डिग्रियां, एक UK तो एक और कैनेडा तो, बहुत बड़ा बेनीफिट वाली गल है कि किहड़े कॉलेज है, किहड़े कोर्स किहड़े विद्यार्थी कर सकते हैं, एक डिटेल के विच गल करेंगे। उस तो पहले मैं गल करनी चाहूँगा जिहड़े पंजाब तो विद्यार्थी जाते हैं, पहली डेस्टिनेशन उन्होंने हुंदी है शिवेंद्र जी कि मैं कैनेडा ही जाना है, वो पहला ट्राई करते हैं, किसी ना किसी कारण रिजैक्शन आ जाती है, फिर वो सोचते हैं कि अप्लाई करिए जा ना करिए। पहले तो मैं पूछना चाहूँगा रिजैक्टेड केसों को की करना चाहिए, कि जनरल ट्राई लेनी चाहिए, कि इन्ना को सक्सैस रेट होंगे? जिन्हें भी रिजैक्टेड केसिस है SPP दोबारा ला ही नहीं सकते स्टूडेंट वीजा दे विच केस, एक तो ये रूल हैगा। दूसरा, जो जनरल अप्लाई करना तो पहले अपन रिजैक्शन का रीजन पता होना चाहिए कि एग्जैक्टली वीजा ऑफिसर केप्स नोट्स होंगे, दैन वी हैव टू स्टडी दोज केप्स नोट्स, वी हैव टू नो वट एग्जैक्टली वीजा ऑफिसर इज लुकिंग फॉर इन द केप्स, कितने कमी पेशी की है पिछले कंसल्टेंट ने या जे इन्होंने खुद फाइल लाई है तो कितने कमी पेशी रह गई है, वो पहला स्टडी करनी पैंदी है। प्लस स्टूडेंट जिहड़े हैगे है इन्हां दी केसिस दी अपील्स भी हुंदी है कैनेडा दे विच, फैडरल कोर्ट ऑफ अपील दे विच जुडिशियल रिव्यू दे अंडर हुंदी है, जिहदे विच लॉयर जांदा उत्थे कैनेडा दे विच फैडरल कोर्ट ऑफ अपील दे विच, ते उत्थे भी अपील वो कर सकदे है। जी अच्छा, किन्ने कु परसेंट चांसेस हुंदे ने बहुत रिजैक्शन आंदी है पंजाब दे विच कैनेडा तो, क्योंकि बहुत सारे कंसल्टेंट्स के कारण आ जाती है, कई बार असं गलत कॉलेज गलत कोर्स चूज कर लें, प्रोफाइल माड़ी होंगी है, जां ये भी कहा जाता कि अक्सर कैनेडियन वीजा ऑफिसर का बहुत मूड पर डिपेंड करता है, कई बार यस नो करनी होंगी है, किस्मत दे विच नहीं दाना पानी लिखा होंगे। सो रिजैक्शन तो बाद विद्यार्थी किन्ने परसेंट उम्मीद रखे कि दोबारा जनरल च वीजा आ जाऊगा?
ਜਿੰਨੀ ਵਾਰ ਮਰਜ਼ੀ ਅਪਲਾਈ ਕਰ ਸਕਦਾ ਕੋਈ ਵੀ ਸਟੂਡੈਂਟ ਜੇ ਰਿਜੈਕਸ਼ਨ ਹੁੰਦੀ ਹੈ ਭਾਵੇਂ ਬਟ ਉਹ ਨਵਾਂ ਕੇਸ ਤਾਂ ਲਾਉਣਾ ਚਾਹੀਦਾ ਜੇ ਪੁਰਾਣੀ ਚੀਜ਼ਾਂ ਕਵਰ ਅਪ ਹੈਗੀਆਂ ਜਿਹੜੀ ਕਮੀ ਪੇਸ਼ੀ ਰਹਿ ਗਈ ਹੈ ਜੇ ਉਹ ਕਵਰ ਅਪ ਨਹੀਂ ਹੈਗੀਆਂ ਫਿਰ ਤਾਂ ਫਿਰ ਅੰਧੇਰੇ 'ਚ ਤੀਰ ਮਾਰਨ ਵਾਲੀ ਗੱਲ ਅਤੇ ਉਹ ਤਾਂ ਪਤਾ ਹੀ ਨਹੀਂ ਚੱਲਣਾ ਕਿ ਆਪਣਾ ਕੇਸ ਕਿਸ ਰੁੱਖ ਨੂੰ ਜਾ ਰਿਹਾ ਅਤੇ ਸਭ ਤੋਂ ਪਹਿਲਾਂ ਉਹਨਾਂ ਦੇ ਕੇਪਸ ਨੋਟਸ ਕਢਾਉਣੇ ਬਹੁਤ ਜ਼ਰੂਰੀ ਹੈ ਜਿਹੜੀ ਕਿ ਇੱਕ ਟਾਈਪ ਦਾ ਡਾਟਾ ਬੇਸ ਹੁੰਦਾ ਇਹਨਾਂ ਦਾ ਜਿਹੜਾ ਕਿ ਆ ਜਾਂਦਾ ਸਾਡੇ ਕੋਲ ਜਸ਼ਵਿੰਦਰ ਜੀ ਬਹੁਤ ਸਾਰੀਆਂ ਕੰਪਨੀਆਂ ਵੱਲੋਂ ਪੰਜਾਬ ਦੇ ਵਿੱਚ ਜਨਰਲ ਕੈਟਾਗਰੀ ਦੀ ਐਡ ਕੀਤੀ ਜਾਂਦੀ ਹੈ ਕਿ ਡਾਇਰੈਕਟ ਜਿਨ੍ਹਾਂ ਦੇ ਬੈਂਡ ਘੱਟ ਨੇ ਕਿ ਉਹ ਵੀ ਅਪਲਾਈ ਕਰ ਸਕਦੇ ਹਾਂ ਜਨਰਲ ਕੈਟਾਗਰੀ 5.5 ਬੈਂਡ 'ਤੇ 5.5 ਬੈਂਡ 'ਤੇ ਨੋਰਮਲੀ ਕੈਨੇਡੀਅਨ ਅੰਬੈਸੀ ਵੀਜ਼ਾ ਦਿੰਦੀ ਨਹੀਂ ਆਂਟੀ ਅਨਲੈਸ ਕਿ ਕੇਸ ਬਹੁਤ ਜ਼ਿਆਦਾ ਸਟਰੋਂਗ ਹੋਏ ਅਤੇ ਵੀਜ਼ਾ ਆਫਿਸਰ ਨੂੰ ਲੱਗ ਰਿਹਾ ਹੈ ਕਿ ਇਹ ਜੈਨੂਇਨ ਸਟੂਡੈਂਟ ਹੈਗਾ ਕਿਉਂਕਿ ਓਵਰਆਲ ਜਿਹੜਾ ਇੱਕ ਸਟੈਂਡਰਡ ਬਣ ਗਿਆ ਸਟੂਡੈਂਟ ਵੀਜ਼ਾਸ ਲਈ ਆਊਟਸਾਈਡ ਕੈਨੇਡਾ ਜਿਹੜੇ ਕਿ ਇੰਡੀਆ 'ਚ ਸਪੈਸ਼ਲੀ ਕੇਸ ਲਾ ਰਹੇ ਹੈ ਤਾਂ ਉਹ 6 ਓਵਰਆਲ ਅਤੇ 5.5 ਵਿੱਚ ਨੋਰਮਲੀ ਦੇਖਦੇ ਆ ਅਤੇ ਵੀਜ਼ਾ ਆਫਿਸਰ ਇਹ ਚੀਜ਼ ਦੇਖਦਾ ਹੈ ਕਿ ਸਟੂਡੈਂਟ ਦੀ ਇੰਗਲਿਸ਼ ਕਿਹੋ ਜਿਹੀ ਹੈਗੀ ਹੈ ਕਿਉਂਕਿ ਇਟਸ ਐਨ ਇੰਗਲਿਸ਼ ਸਪੀਕਿੰਗ ਕੰਟਰੀ ਜੇ ਅਤੇ ਜਿਹਨੂੰ ਇੰਗਲਿਸ਼ ਹੀ ਨਹੀਂ ਆਉਂਦੀ ਤਾਂ ਉੱਥੇ ਜਾ ਕੇ ਕਿੱਦਾਂ ਕਮਿਊਨੀਕੇਟ ਕਰੂਗਾ ESL ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਕਿ ਇੰਗਲਿਸ਼ ਐਜ਼ ਏ ਸੈਕੰਡ ਲੈਂਗੁਏਜ ਕੋਰਸ ਵੀ ਲੱਗ ਸਕਦਾ ਉਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਵੀਜ਼ੇ ਦੇ ਵਿੱਚ ਵੀਜ਼ਾ ਆਫਿਸਰ ਨੋਰਮਲੀ ਉਹਨੂੰ ਰਿਜੈਕਟ ਕਰ ਦਿੰਦਾ ਜੇ ਕੋਈ ਐਕਸਟਰਾ ESL ਦਾ ਕੋਰਸ ਨਾਲ ਕੰਡੀਸ਼ਨ ਦੇ ਵਿੱਚ ਲਿਖਿਆ ਹੋਇਆ ਕਿ ਆਫਰ ਲੈਟਰ ਦੇ ਵਿੱਚ ਤੁਸੀਂ ESL ਪਹਿਲਾਂ ਕਲੀਅਰ ਕਰੋਗੇ ਫਿਰ ਤੁਹਾਨੂੰ ਅਸੀਂ ਪ੍ਰੋਗਰਾਮ 'ਚ ਪਾਵਾਂਗੇ ਇਹਦਾ ਮਤਲਬ ਇਹ ਹੈ ਜੇ ਬਾਈ ਚਾਂਸ ਬੱਚਾ ESL ਨਹੀਂ ਕਲੀਅਰ ਕਰ ਪਾਉਂਦਾ ਤਾਂ ਫਿਰ ਉਹ ਅਗਲੇ ਕੋਰਸ 'ਚ ਵੀ ਨਹੀਂ ਜਾ ਸਕਦਾ ਜੀ ਸ਼ਵਿੰਦਰ ਜੀ ਪੰਜਾਬ ਦੇ ਵਿੱਚ ਅੱਜ ਜਿਹੜਾ ਆਰਟਸ ਦਾ ਬੱਚਾ ਹੈਗਾ ਉਹਨਾਂ ਲਈ ਆਸਟ੍ਰੇਲੀਆ ਦੀ ਬੜੀ ਦਿੱਕਤ ਹੈ ਨਿਊਜ਼ੀਲੈਂਡ ਦੀ ਬੜੀ ਦਿੱਕਤ ਹੈ ਆਰਟਸ ਵਾਲੇ ਬੱਚਿਆਂ ਲਈ ਕਿਹੜੀਆਂ ਆਪਸ਼ਨਸ ਨੇ ਕੈਨੇਡਾ ਦੇ ਵਿੱਚ ਕਿਹੜੇ ਕਿਹੜੇ ਕੋਰਸਾਂ 'ਚ ਜਾਣਾ ਚਾਹੀਦਾ ਆਰਟਸ ਲਈ ਹੋਸਪਿਟੈਲਿਟੀ ਦੇ ਕੋਰਸਿਸ ਵਧੀਆ ਗਿਣੇ ਜਾਂਦੇ ਆ ਦੈਨ ਬੱਚੇ ਦਾ ਇੰਟਰਸਟ ਪੁੱਛਣਾ ਪੈਂਦਾ ਕਿ ਬਿਜ਼ਨਸ ਵੀ ਜਾ ਸਕਦਾ ਹੁੰਦਾ ਆਰਟਸ ਵਾਲੇ ਦੇ ਵਿੱਚ ਬਿਜ਼ਨਸ ਹੋਸਪਿਟੈਲਿਟੀ ਮੈਨੇਜਮੈਂਟ ਆ ਜਾਂਦੀ ਹੈ ਉਹਦੇ ਵਿੱਚ ਥੋੜ੍ਹਾ ਬਹੁਤ ਬਿਜ਼ਨਸ ਦਾ ਰੋਲ ਆ ਜਾਂਦਾ ਪਰ ਜੇ ਬਿਜ਼ਨਸ 'ਚ ਜਾਣਾ ਤਾਂ ਜਸਟੀਫਾਈ ਕਰਨਾ ਪੈਂਦਾ ਕਿ ਇਹ ਬਿਜ਼ਨਸ 'ਚ ਕਿਉਂ ਜਾਣਾ ਚਾਹੁੰਦਾ ਇਹ ਨਹੀਂ ਹੈਗਾ ਕਿ ਉਹ ਨਹੀਂ ਜਾ ਸਕਦਾ ਸੈਕਿੰਡ ਥਿੰਗ ਇਜ਼ ਐਗਰੀਕਲਚਰ ਦੇ ਕੋਰਸਿਸ ਹੈਗੇ ਇੱਕ ਪਾਰਕਲੈਂਡ ਕਾਲਜ ਹੈਗਾ ਉਹ ਵੀ ਆ ਰਿਹਾ 24 ਤੋਂ ਸਾਡੇ ਕੋਲ ਉੱਥੇ ਐਗਰੀਕਲਚਰ ਦੇ ਬੇਸ 'ਤੇ ਕੋਰਸਿਸ ਹੈਗੇ ਆ ਜਿਹੜੇ ਆਰਟਸ ਦੇ ਰੈਲੇਵੈਂਟ ਸਟੂਡੈਂਟਸ ਹੈਗੇ ਜਿਹਨਾਂ ਨੂੰ ਖੇਤੀਬਾੜੀ ਖੇਤੀਬਾੜੀ ਵਾਲਾ ਕੋਰਸ ਇਹਦੇ ਵਿੱਚ 1 ਸਾਲ ਦੇ ਵੀ ਹੈਗੇ 2 ਸਾਲਾਂ ਦੇ ਵੀ ਹੈਗੇ ਕੋਰਸਿਸ ਅਤੇ ਇਹ ਕਾਲਜ ਸਸਕੈਚਵੈਨ 'ਚ ਹੈਗਾ ਜਿਹੜਾ ਕਿ ਜਿੱਥੇ ਅਨਇੰਪਲੋਇਮੈਂਟ ਰੇਟ ਕਾਫੀ ਘੱਟ ਗਿਣਿਆ ਗਿਆ ਦੂਸਰੇ ਸ਼ਹਿਰਾਂ ਨਾਲੋਂ ਸਸਕੈਟੂਨ ਜਗ੍ਹਾ ਹੈਗੀ ਹੈ ਅਤੇ ਪਲੱਸ ਇੱਥੇ ਪੀਆਰ ਲੈਣੀ ਉੱਥੇ ਸਟੂਡੈਂਟਸ ਨੂੰ ਇਸ ਤਰੀਕੇ ਨਾਲ ਲੈ ਸਕਦੇ ਜਿਹੜੇ ਕਰੰਟ ਲੋਜ਼ ਹੈਗੇ ਆ ਕਿ ਜੇ 1 ਸਾਲ ਦਾ ਕੋਰਸ ਲੈਂਦੇ ਆ ਪਲੱਸ 960 ਘੰਟੇ ਨਾਲ ਇਹ ਕੰਮ ਕਰ ਲੈਂਦੇ ਆ ਵਾਈਲ ਸਟੱਡਿੰਗ ਤਾਂ ਇਹ ਪੀਆਰ ਲਈ ਅਪਲਾਈ ਕਰ ਸਕਦੇ ਆ ਗਿਵਨ ਕਿ ਇਹਨਾਂ ਦੇ ਹੱਥ 'ਚ ਜੋਬ ਆਫਰ ਹੋ ਤੁਸੀਂ ਬਹੁਤ ਵਧੀਆ ਮੁੱਦਾ ਛੱਡਿਆ ਹੈਗਾ ਪ੍ਰੋਵਿੰਸਸ ਦੀ ਸਿਲੈਕਸ਼ਨਸ ਇੱਕ ਬੱਚੇ ਲਈ ਕਿੰਨੀ ਕੁ ਇੰਪੋਰਟੈਂਟ ਹੁੰਦੀ ਹੈ ਕੈਨੇਡਾ ਦੇ ਵਿੱਚ ਜਾਣ ਵਾਸਤੇ ਕਿਸੇ ਵੀ ਸਟੂਡੈਂਟ ਨੇ ਜੇ ਬਾਹਰ ਜਾਣਾ ਕਿਸੇ ਵੀ ਕੰਟਰੀ ਲਈ ਮੇਰੇ ਅਕੋਰਡਿੰਗਲੀ ਜੇ ਸਪੈਸ਼ਲੀ ਕੈਨੇਡਾ 'ਚ ਜਾਣਾ ਦੈਨ ਦੇ ਸ਼ੁੱਡ ਨੋ ਕਿ ਉਹ ਕਿਹੜੀ ਜਗ੍ਹਾ ਜਾ ਰਹੇ ਆ ਕਿਉਂਕਿ ਕੈਨੇਡਾ ਬਹੁਤ ਵੱਡੀ ਕੰਟਰੀ ਹੈ ਵਰਲਡ ਦੀ ਸੈਕਿੰਡ ਲਾਰਜੈਸਟ ਕੰਟਰੀ ਹੈ ਲੈਂਡ ਦੇ ਵਿੱਚ ਕੈਨੇਡਾ ਦੀ ਪਾਪੂਲੇਸ਼ਨ ਲੇਕਿਨ ਬਹੁਤ ਘੱਟ ਆ ਪੰਜਾਬ ਦੀ ਪਾਪੂਲੇਸ਼ਨ ਤੋਂ ਵੀ ਘੱਟ ਆ ਜੇ ਤੁਸੀਂ ਦੇਖੀ ਜਾਏ ਸੋ ਉੱਥੇ ਉਹ ਚਾਹੁੰਦੇ ਆ ਕਿ ਉੱਥੇ ਸਟੂਡੈਂਟਸ ਆਣ ਸੈਟਲ ਹੋਣ ਪਰ ਸਟੂਡੈਂਟਸ ਉਹ ਉੱਥੇ ਹੀ ਜਾਣ ਜਿੱਥੇ ਉਹ ਸੈਟਲ ਹੋਣ ਦੀ ਆਪਸ਼ਨਸ ਉਹਨਾਂ ਨੂੰ ਵਧੀਆ ਹੈਗੀ ਹੈ ਤਾਂ ਹੀ ਫਾਇਦਾ ਤੁਸੀਂ ਪੜ੍ਹੇ ਉੱਥੇ ਕੋਪ ਅਪ ਦੇ ਬੈਨੀਫਿਟ ਬੱਚਾ ਉਠਾ ਰਿਹਾ ਪੰਜਾਬੀ ਸਟੂਡੈਂਟਸ ਜਾਂਦਾ ਕੋਪ ਅਪ ਬਤੌਰ ICCRC ਮੈਂਬਰ ਕੋਆਪਰੇਟਿਵ ਐਜੂਕੇਸ਼ਨ ਮੈਂ ਖੁਦ ਪੜ੍ਹਿਆ ਹੋਇਆ ਉੱਥੇ ਕੈਨੇਡਾ ਦੇ ਵਿੱਚ ਮੈਂ ਖੁਦ ਦੇ ਬੇਸ ਤੇ ਜੋਬ ਲਈ ਸੀ ਉਹਦੇ ਵਿੱਚ ਇਹ ਫਾਇਦਾ ਹੋਇਆ ਸੀਗਾ ਕਿ ਪਾਰਟ ਆਫ ਦਾ ਪ੍ਰੋਗਰਾਮ ਜੇ ਤੁਸੀਂ ਸਰਟਨ ਅਮਾਊਂਟ ਆਫ ਪਰਸੈਂਟੇਜ GPA ਕਹਿੰਦੇ ਆ ਗ੍ਰੇਡ ਪੁਆਇੰਟ ਐਵਰੇਜ ਕੈਨੇਡਾ ਦੇ ਵਿੱਚ ਜੇ ਤੁਸੀਂ ਜਿਵੇਂ ਸ਼ੈਡਨ ਕਾਲਜ ਹੈਗਾ ਉੱਥੇ ਜੇ 75% ਲੈ ਆਉਂਦੇ ਹੋ ਤਾਂ ਤੁਸੀਂ ਕੋਆਪ ਦਾ ਹੱਕਦਾਰ ਬਣ ਸਕਦੇ ਹੋ ਜਿਹਦੇ ਵਿੱਚ ਪਰਸੈਂਟੇਜ ਪਹਿਲਾਂ ਤੁਹਾਨੂੰ ਪੂਰੀ ਕਰਨੀ ਪਈ ਸਾਰਿਆਂ ਨੂੰ ਨਹੀਂ ਹੁੰਦੀ ਹੈ ਇਹ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸਰਟਨ ਪਰਸੈਂਟੇਜ ਆਉਂਦੀ ਹੈ ਹਰੇਕ ਕਾਲਜ ਦੇ ਆਪਣੇ ਸਟੈਂਡਰਡਸ ਹੈਗੇ ਇਹਦੇ ਅਕੋਰਡਿੰਗਲੀ ਡਿਸਾਈਡ ਕਦੋਂ ਹੁੰਦੀ ਹੈ ਕੋਪਾਪਾ ਇੱਥੋਂ ਨਹੀਂ ਕਰਕੇ ਜਾਓਗੇ ਤੁਸੀਂ ਨਹੀਂ ਜੀ ਜਦੋਂ ਉੱਥੇ ਪੜ ਲਓਗੇ ਜਦੋਂ ਉੱਥੇ 1-2 ਸਮੈਸਟਰ ਹੁੰਦੇ ਆ ਇਹ ਪਾਰਟ ਆਫ ਦਾ ਪ੍ਰੋਗਰਾਮ ਹੀ ਹੁੰਦੀ ਹੈ ਜਿਵੇਂ ਵਰਕ ਟਰਮ ਕਹਿੰਦੇ ਆ ਉਹਨੂੰ 4 ਮਹੀਨਿਆਂ ਦੀ ਹੁੰਦੀ ਹੈ ਇਹਦੇ ਵਿੱਚ ਉਹ ਕਾਲਜ ਵਾਲੇ ਫਿਰ ਤੁਹਾਨੂੰ ਕਹਿੰਦੇ ਤੁਸੀਂ ਇਸ ਕੰਪਨੀਜ਼ ਨੂੰ ਕੰਟੈਕਟ ਕਰ ਲਓ ਫਿਰ ਉਸ ਕੰਪਨੀਜ਼ ਨੂੰ ਕੰਟੈਕਟ ਕਰਦੇ ਸਟੂਡੈਂਟਸ ਕੈਰੀਅਰ ਸੈਂਟਰਸ ਬਣੇ ਹੁੰਦੇ ਕਾਲਜ ਦੇ ਵਿੱਚ ਜਿਹੜੇ ਕਿ ਹੈਲਪ ਕਰਦੇ ਤੁਹਾਨੂੰ ਇੰਟਰਵਿਊਜ਼ ਕਰੈਕ ਕਰਨ ਨੂੰ ਅਤੇ ਪਲੱਸ ਰੈਜ਼ਮੇਸ ਬਣਾਉਣ ਨੂੰ ਅਕੋਰਡਿੰਗ ਟੂ ਕੈਨੇਡੀਅਨ ਸਟੈਂਡਰਡਸ ਇਹ ਚੀਜ਼ਾਂ ਸਾਰੀਆਂ ਫਰੀ ਆਫ ਕੋਸਟ ਹੁੰਦੀਆਂ ਜਿਹੜੇ ਮਰਜ਼ੀ ਕੈਨੇਡਾ ਦੇ ਕਾਲਜ 'ਚ ਤੁਸੀਂ ਜਾ ਸਕਦੇ ਹੋ ਨੋਰਮਲੀ ਇਹ ਫਰੀ ਆਫ ਕੋਸਟ ਹੁੰਦੀਆਂ ਕਈ ਕਾਲਜਿਸ ਕੋਆਪਲੀ ਚਾਰਜਿਸ ਲੈਂਦੇ ਆ $450 ਹੁੰਦੇ ਜਿਵੇਂ ਸੇਂਟ ਲਾਰੈਂਸ ਕਾਲਜ ਆ ਗਿਆ ਉਹਨਾਂ ਦੇ ਕੋਆਪ ਕੋਰਸਿਸ ਬਹੁਤ ਵਧੀਆ ਕੋਆਪ ਕਰਨ ਦਾ ਫਾਇਦਾ ਇਹ ਹੁੰਦਾ ਹੁਣ ਸਪੋਜ਼ ਕਰੋ ਮੈਂ ਸਟੂਡੈਂਟ ਹੈਗਾ ਮੈਂ ਕੋਆਪ 'ਤੇ ਕਿਤੇ ਕੰਮ ਕਰ ਰਿਹਾ
ਤੇ ਤੁਸੀਂ ਮੇਰੇ ਇੰਪਲੋਇਰ ਹੈਗੇ ਹੋ, ਤੁਸੀਂ ਤੁਸੀਂ ਮੈਨੂੰ ਇੱਕ ਤਾਂ ਸੈਲਰੀ ਦੇ ਰਹੇ ਹੋ, ਠੀਕ ਹੈ, ਦੂਸਰਾ ਮੈਨੂੰ ਤੁਸੀਂ ਨਾਲ ਐਕਸਪੀਰੀਅੰਸ ਮੈਂ ਗੇਨ ਕਰ ਰਿਹਾ ਤੁਹਾਡੇ ਤੋਂ, ਤੁਹਾਡਾ ਟਾਈਮ ਇੱਕ ਤਾਂ ਤੁਹਾਡਾ ਮੇਰੇ ਤੇ ਲੱਗ ਰਿਹਾ, ਤੁਸੀਂ ਚਾਹੋਗੇ ਨੀ ਕਿ ਕੱਲ ਨੂੰ ਮੈਂ ਤੁਹਾਡਾ ਕੰਮ ਛੱਡ ਕੇ ਜਾਵਾਂ ਅੰਟਿਲ ਅਨਲੈਸ ਕਿ ਮੇਰਾ ਕੰਮ ਹੀ ਇੰਨਾ ਮਾੜਾ, ਜੇ ਕੰਮ ਹੀ ਇੰਨਾ ਮਾੜਾ ਉਸ ਕੋਰਸ ਲਈ ਸਟੂਡੈਂਟ ਨੂੰ ਜਾਣਾ ਹੀ ਨਹੀਂ ਚਾਹੀਦਾ। ਸੋ ਫਸਟ ਸਟੈਪ ਜਿਹੜਾ ਹੈਗਾ ਕਿ ਸਟੂਡੈਂਟ ਨੂੰ ਆਪਣਾ ਕੋਰਸ ਉਸ ਤਰੀਕੇ ਨਾਲ ਚੂਜ਼ ਕਰਨਾ ਚਾਹੀਦਾ ਜਿਹਦੇ ਵਿੱਚ ਉਹਦਾ ਇੰਟਰਸਟ ਹੈ ਜੀ। ਅੱਛਾ, ਇਸ ਤੋਂ ਬਾਅਦ ਜਿਹੜਾ ਆਰਟਸ ਤੋਂ ਬਾਅਦ ਆ ਜਾਂਦਾ ਮੈਡੀਕਲ, ਮੈਡੀਕਲ ਲਈ ਕੀ ਆਪਸ਼ਨ ਹੈ ਤੁਹਾਡੇ ਕੋਲ? ਮੈਡੀਕਲ ਲਈ ਨਰਸਿਸ ਲਈ ਬਹੁਤ ਵਧੀਆ ਕੋਰਸਿਸ ਹੈਗੇ, ਜੈਰੈਂਟੋਲੋਜੀ ਪੋਸਟ ਡਿਗਰੀ ਕੋਰਸ ਹੈਗਾ, ਪੋਸਟ ਗ੍ਰੈਜੂਏਟ ਕੋਰਸ ਹੈਗਾ ਨਰਸਿੰਗ ਦਾ ਜੈਰੈਂਟੋਲੋਜੀ ਦੇ ਵਿੱਚ, ਜਿਹਦੇ ਵਿੱਚ ਆਫਟਰ ਨਰਸਿੰਗ ਤੁਸੀਂ ਉੱਥੇ ਕੋਰਸ ਕਰ ਸਕਦੇ ਹੋ। ਪਲੱਸ ਮੈਡੀਕਲ ਦੇ ਨਾਲ ਆਪਟੀਸ਼ਨਰੀ ਦੇ ਕੋਰਸ ਹੈਗੇ ਆ, ਵੈਟਨਰੀ ਟੈਕਨੀਸ਼ੀਅਨ ਦੇ ਕੋਰਸ ਹੈਗੇ ਆ, ਫਾਰਮੇਸੀ ਟੈਕਨੀਸ਼ੀਅਨ ਦੇ ਹੈਗੇ ਆ ਤੁਸੀਂ, ਪਲੱਸ ਆਪਣਾ ਦੇਖ ਸਕਦੇ ਹੋ ਮੈਡੀਕਲ ਦੇ ਨਾਲ ਇੱਕ ਹੋਰ ਕੋਰਸ ਹੈਗਾ ਅਰਲੀ ਚਾਈਲਡਹੁੱਡ ਐਜੂਕੇਸ਼ਨ, ਜਿਹੜੇ ਛੋਟੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ, ਜਿਹਨੂੰ ਪੰਜਾਬ ਦੇ ਵਿੱਚ ਪਹਿਲਾਂ ਨੈਨੀ ਕੇਅਰ ਦਾ ਮੇਰੇ ਖਿਆਲ ਉਹ ਵੀ ਦਿੱਤਾ ਜਾਂਦਾ ਸੀ, ਪਲੇਵੇ ਨੂੰ ਜਿਹੜੇ ਪੜ੍ਹਾਉਂਦੇ ਆ ਉਹ ਵੱਖਰਾ ਹੈ। ਹਾਂਜੀ, ਅਰਲੀ ਚਾਈਲਡਹੁੱਡ ਐਜੂਕੇਸ਼ਨ ਉਹ ਵੀ ਜਾ ਸਕਦੇ ਹੋ, ਸਾਈਕੋਲੋਜੀ ਰੈਲੇਵੈਂਟ ਤੁਸੀਂ ਕੋਰਸਿਸ ਦੇਖ ਸਕਦੇ ਹੋ। ਦੈਨ ਹੋਰ ਮੈਡੀਕਲ ਦੇ ਵਿੱਚ ਬਾਇਓ ਇਨਫੋਰਮੇਸ਼ਨ ਦੇ ਕੋਰਸਿਸ ਹੈਗੇ ਆ, ਬਾਇਓ ਇਨਫੋਰਮੇਸ਼ਨ ਟੈਕਨੋਲੋਜੀ ਦੇ ਕੋਰਸਿਸ ਹੈਗੇ ਆ, ਪਲੱਸ ਕੋਰਸਿਸ ਇੱਕ ਹੈਲਥ ਐਡਮਿਨਿਸਟ੍ਰੇਸ਼ਨ ਦਾ ਕੋਰਸ ਹੈਗਾ ਸੇਂਟ ਲਾਰੈਂਸ ਕਾਲਜ ਦੇ ਵਿੱਚ, ਜਿਹੜਾ ਕਿ ਪੀ ਜੀ ਲੈਵਲ ਕੋਰਸ ਹੈਗਾ, ਜਿਹੜੇ ਕਿ ਈਵਨ ਡਾਕਟਰਸ ਵੀ ਕਈ ਲੈ ਰਹੇ ਆ ਕੋਰਸਿਸ ਦੇ ਉਹ ਕੋਰਸ ਨੂੰ, ਇੱਕ ਟਾਈਪ ਦਾ ਮੈਨੇਜਮੈਂਟ ਲੈਵਲ 'ਤੇ ਆ ਜਾਂਦਾ, ਜਿਹੜਾ ਕਿ ਤੁਸੀਂ ਇੱਕ ਟਾਈਪ ਦਾ ਡਾਕਟਰਸ ਆਫਿਸ ਨੂੰ ਮੈਨੇਜ ਕਰ ਰਹੇ ਹੋ। ਡੈਂਟਿਸਟ ਦੇ ਕੋਰਸਿਸ ਹੈਗੇ ਆ ਉੱਥੇ, ਡੈਂਟਲ ਹਾਈਜੀਨ ਦੇ ਕੋਰਸਿਸ ਹੈਗੇ ਆ ਮੈਡੀਕਲ ਦੇ ਰੈਲੇਵੈਂਟ, ਪਲੱਸ ਕਈ ਕੋਰਸਿਸ ਇਹੋ ਜਿਹੇ ਹੈਗੇ ਜਿਹਦੇ ਵਿੱਚ ਤੁਸੀਂ ਸੋਸ਼ਲ ਸਰਵਿਸ ਵਰਕਰ ਦੇ ਵਿੱਚ ਰੈਲੇਵੈਂਸੀ ਆ। ਮੇਰੇ ਖਿਆਲ ਮੈਡੀਕਲ ਜਿਹੜੀਆਂ ਐਕਸਪ੍ਰੈਸ ਐਂਟਰੀ ਦੇ ਵਿੱਚ ਡਿਮਾਂਡ ਲਿਸਟ ਵਾਲੀਆਂ ਤੁਸੀਂ ਜ਼ਿਆਦਾ ਗੱਲਾਂ ਕਰ ਰਹੇ ਹੋ, ਉਹਨਾਂ ਦੀ ਮੇਰੇ ਖਿਆਲ ਡਿਮਾਂਡ ਵੀ ਬਹੁਤ ਆ ਇੱਥੇ, ਅਰਲੀ ਚਾਈਲਡਹੁੱਡ ਨੂੰ ਵੀ ਬਹੁਤ ਡਿਮਾਂਡ ਦੇ ਵਿੱਚ ਰੱਖਿਆ ਗਿਆ, ਸੋਸ਼ਲ ਵਰਕਰ ਨੂੰ ਵੀ ਰੱਖਿਆ ਗਿਆ ਹੈਗਾ। ਡਿਮਾਂਡ ਲਿਸਟ ਵੈਸੇ ਪੀ ਆਰ ਦੇ ਵਿੱਚ ਇਸ ਵੇਲੇ ਖਤਮ ਕਰਤੀ ਹੈ ਉਹਨਾਂ ਨੇ, ਇੰਪਲੋਇਮੈਂਟ ਓਪਰਚੁਨਿਟੀਜ਼ ਕਿਹੋ ਜਿਹੀ ਹੈ ਉਹ ਸਾਰੀ ਵਧੀਆ ਹੈਗੀ ਆ। ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ ਜਿਹਦੇ ਕਾਲਜਿਸ ਨੂੰ ਹਰੇਕ ਸਾਲ ਆਪਣਾ ਚੈੱਕ ਕਰਨਾ ਪੈਂਦਾ ਹੈ ਕਿ ਇਹਨਾਂ ਦੇ ਗ੍ਰੈਜੂਏਟ ਇੰਪਲੋਇਮੈਂਟ ਰੇਟ ਕਿੰਨਾ ਹੈਗਾ। ਹਰੇਕ ਕਾਲਜ ਦਾ ਆਪਣਾ ਆਪਣਾ ਗ੍ਰੈਜੂਏਟ ਇੰਪਲੋਇਮੈਂਟ ਰੇਟ ਹੁੰਦਾ, ਇਹ ਸਟੂਡੈਂਟ ਨੂੰ ਹਮੇਸ਼ਾ ਚੈੱਕ ਕਰਨਾ ਚਾਹੀਦਾ ਕਿ ਇਸ ਕਾਲਜ ਦਾ ਜਾਂ ਇਸ ਯੂਨੀਵਰਸਿਟੀ ਦੀ ਗ੍ਰੈਜੂਏਟ ਇੰਪਲੋਇਮੈਂਟ ਰੇਟ ਕੀ ਹੈ, ਕਿ ਉੱਥੇ ਜਿਹੜੇ ਸਟੂਡੈਂਟਸ ਗ੍ਰੈਜੂਏਟ ਹੋਏ ਆ ਉਹਨਾਂ ਨੂੰ ਇੰਪਲੋਇਮੈਂਟ ਕਿੰਨਿਆਂ ਨੂੰ ਮਿਲੀ ਹੈ। ਜੀ, ਸਾਡੇ ਨਾਲ ਨੇ ਕੈਨੇਡਾ ਤੋਂ ICCRC ਮੈਂਬਰ ਸ਼ਵਿੰਦਰ ਵੜੈਚ ਜੀ, ਜੋ ਕਿ ਗੱਲਬਾਤ ਕਰ ਰਹੇ ਨੇ ਕੈਨੇਡਾ ਦੇ ਸਟੂਡੈਂਟ ਵੀਜ਼ਾ ਸੰਬੰਧੀ। ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਬੱਚੇ ਇੱਥੋਂ ਜਾ ਰਹੇ ਨੇ ਪੱਕੇ ਕਿਵੇਂ ਹੋਣਗੇ, ਔਰ ਡਾਇਰੈਕਟ ਇੱਥੋਂ ਕੈਨੇਡਾ ਤੋਂ ਕੈਨੇਡਾ ਦੇ ਵਿੱਚ PR ਕਿਵੇਂ ਲਈ ਜਾ ਸਕਦੀ ਅਗਲੇ ਪ੍ਰੋਗਰਾਮ ਦੇ ਵਿੱਚ ਕਰਾਂਗੇ। ਹੁਣ ਤੁਸੀਂ ਆਪਸ਼ਨ ਜਿਹੜੀ ਹੈਗੀ ਹੈ ਗੱਲ ਕਰ ਰਹੇ ਸੀਗੇ ਕਿ ਇੱਥੇ ਜਿਹੜੇ ਵਿਦਿਆਰਥੀ ਗ੍ਰੈਜੂਏਟ ਨੇ ਉਹਨਾਂ ਵਾਸਤੇ ਇੱਕ ਆਪਸ਼ਨਸ ਹੈਗੀ ਆ ਕਿ ਉਹਨਾਂ ਨੂੰ ਤੁਸੀਂ ਇੰਟਰਨੈਸ਼ਨਲ ਮੈਨੇਜਮੈਂਟ ਜਿਹੜਾ ਡਿਪਲੋਮਾਜ਼ ਹੈਗਾ, ਇੱਕ ਡੁਅਲ ਡਿਗਰੀ ਦੀ ਗੱਲ ਕਰ ਰਹੇ ਸੀਗੇ, ਉਹਦੇ ਬਾਰੇ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਮੇਰੇ ਖਿਆਲ ਇਹ ਵੀ ਇੱਕ ਬਹੁਤ ਵੱਡਾ ਇਸ਼ੂ ਬਣ ਜਾਂਦਾ ਪੰਜਾਬ ਦੇ ਵਿੱਚ ਕਿ ਜਿਹਨਾਂ ਦੇ ਬੈਂਡਸ ਰਿਕੁਆਇਰਮੈਂਟ ਪੂਰੀ ਨਹੀਂ ਹੋ ਰਹੀ, ਕੈਨੇਡਾ ਜਾਣ ਦੇ ਐਲੀਜੀਬਲ ਨਹੀਂ ਹੋ ਰਹੇ, ਕਿ ਉਹਨਾਂ ਨੂੰ ਤੁਸੀਂ ਟ੍ਰੇਨ ਵੀ ਕਰਦੇ ਹੋ ਆਈਲਸ ਦੇ ਵਿੱਚ? ਹਾਂਜੀ, ਅਸੀਂ ਆਈਲਸ ਦੀ ਕੋਚਿੰਗ ਲੈਂਦੇ ਹਾਂ, ਅਸੀਂ ਪਹਿਲਾਂ ਇੱਕ ਡਾਇਗਨੋਸਟਿਕ ਟੈਸਟ ਲੈਂਦੇ ਹਾਂ ਸਟੂਡੈਂਟਸ ਦਾ, ਉਹਦੇ ਵਿੱਚ ਦੇਖਦੇ ਹਾਂ ਕੀ ਲੈਵਲ ਹੈ, ਉਹਦੇ ਅਕੋਰਡਿੰਗਲੀ ਫਿਰ ਕੋਚਿੰਗ ਹੁੰਦੀ ਹੈ। ਸਾਡੇ 1-on-1 ਸਪੀਕਿੰਗ ਸੈਸ਼ਨ ਚੱਲਦੇ ਆ, ਅਤੇ ਪਲੱਸ ਜਿਹੜਾ ਟਾਰਗੇਟ ਹੈਗਾ ਸਟੂਡੈਂਟ ਦਾ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਫਿਰ ਟ੍ਰੇਨਿੰਗ ਦਿੱਤੀ ਜਾਂਦੀ। ਜੀ ਸ਼ਿੰਦਰ ਜੀ, ਡੁਅਲ ਡਿਗਰੀ ਬਾਰੇ ਮੈਂ ਬਹੁਤ ਉਤਸ਼ਾਹਿਤ ਹੈਗਾ ਇਸ ਚੀਜ਼ ਨੂੰ ਜਾਣਨ ਵਾਸਤੇ ਕਿ ਕਿਵੇਂ ਵਿਦਿਆਰਥੀਆਂ ਨੂੰ ਬੈਨੀਫਿਟ ਹੋਣਗੇ ਅਤੇ ਕਿਹੜਾ ਪ੍ਰੋਗਰਾਮ ਹੈ, ਕੌਣ ਲੈ ਸਕਦਾ? ਇੱਕ ਕੈਪਲੈਨੋ ਯੂਨੀਵਰਸਿਟੀ ਦਾ ਕੋਰਸ ਹੈਗਾ ਬਹੁਤ ਵਧੀਆ, ਜਿਹਦੇ ਵਿੱਚ ਇੱਕ ਗ੍ਰੈਜੂਏਟ ਸਰਟੀਫਿਕੇਟ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ 'ਚ ਇਸ਼ੂ ਹੋਊਗਾ ਸਟੂਡੈਂਟਸ ਨੂੰ ਫਰੋਮ ਕੈਪਲੈਨੋ ਯੂਨੀਵਰਸਿਟੀ, ਗ੍ਰੈਜੂਏਟ ਡਿਪਲੋਮਾ ਕਹਿੰਦੇ ਆ ਇਹਨੂੰ, ਅਤੇ ਪਲੱਸ ਇਹਦੇ ਨਾਲ ਇੱਕ MSc ਇਸ਼ੂ ਹੋਊਗੀ ਤੁਹਾਨੂੰ ਯੂਨੀਵਰਸਿਟੀ ਆਫ ਹਰਟਫੋਰਡਸ਼ਾਇਰ UK ਤੋਂ। ਇਹਦਾ ਮਤਲਬ ਇਹ ਹੈ ਕਿ ਜਿਹੜੀ ਵੈਲਿਊ ਹੈਗੀ ਆ ਇੱਕ ਟਾਈਪ ਦੀ, ਜਿਹੜਾ ਗ੍ਰੈਜੂਏਟ ਡਿਪਲੋਮਾ ਤੁਸੀਂ ਕੈਨੇਡਾ 'ਚ ਕਰ ਰਹੇ ਹੋ ਉਹਦੀ ਵੈਲਿਊ ਇਕੁਅਲੈਂਸੀ MSc ਉਹਦੇ ਨਾਲ ਹੈਗੀ ਆ UK ਦੇ ਵਿੱਚ, ਠੀਕ ਹੈ। ਸੋ ਓਵਰਆਲ ਹਾਂਜੀ, ਦੋਵਾਂ ਦੇ ਸਰਟੀਫਿਕੇਟਸ ਮਿਲਣਗੇ ਤੁਹਾਨੂੰ, ਪਾਸਿੰਗ ਸਰਟੀਫਿਕੇਟਸ ਮਿਲਣਗੇ, ਸੇਮ ਫੀਸ ਦੇ ਵਿੱਚ ਹੈਗਾ, ਕੋਈ ਐਕਸਟਰਾ ਫੀਸ ਨਹੀਂ। ਇੱਕੋ ਸਾਈਡ ਪੜ੍ਹਨਾ ਤੁਸੀਂ। ਦੂਸਰਾ ਇਹਦਾ ਪਲੱਸ ਪੁਆਇੰਟ ਕੀ ਹੈ ਕਿ ਤੁਸੀਂ ਓਵਰਆਲ 6 ਆਈਲੈਟਸ ਤੇ 5.5 ਈਚ ਦੇ ਨਾਲ ਇਹਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਓਕੇ, ਇਹ PG ਲੈਵਲ ਦਾ ਕੋਰਸ ਹੈ, ਨਾਰਮਲੀ ਕੈਨੇਡਾ ਦੇ ਵਿੱਚ ਇਹੋ ਜਿਹਾ ਕੋਰਸ ਨਹੀਂ ਮਿਲਦਾ। ਇਸ ਤੋਂ ਇਲਾਵਾ ਚੱਲਦੇ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ICCRC ਮੈਂਬਰ ਦੇ ਵਜੋਂ? ਕਾਫੀ ਚਿਰਾਂ ਬਾਅਦ ਅੱਜ ਸ਼ੋਅ ਜਿਹੜਾ ਹੈਗਾ ਔਰਗਨਾਈਜ਼ ਕੀਤਾ RCC ਮੈਂਬਰ ਦੇ ਨਾਲ, ਔਰ ਬੱਚਿਆਂ ਨੂੰ ਇਸ ਚੀਜ਼ ਦੇ ਮੇਰੇ ਖਿਆਲ ਸਟੂਡੈਂਟ ਵੀਜ਼ਾ ਦੇ ਵਿੱਚ ਕਾਫੀ ਬੈਨੀਫਿਟ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਕੀ ਬੱਚਿਆਂ ਨੂੰ ਨਸੀਹਤ ਦਿੰਦੇ ਜਿਹਨਾਂ ਨੇ ਕੈਨੇਡਾ ਜਾਣਾ ਹੈਗਾ ਆਪਣੇ ਪ੍ਰੈਕਟਿਸ ਦੇ ਵਿੱਚ? ਮੇਰੇ ਵੱਲੋਂ ਇਹ ਹੋਊਗਾ ਸਟੂਡੈਂਟਸ ਨੂੰ ਸਾਰਿਆਂ ਨੂੰ ਕਿ ਜਦੋਂ ਆਪਣਾ ਕੋਰਸ ਚੂਜ਼ ਕਰਨਾ, ਆਪਣਾ ਕਾਲਜ ਚੂਜ਼ ਕਰਨਾ, ਪਲੀਜ਼ ਗੋ ਟੂ ਦਾ ਰਾਈਟ ਪਰਸਨ, ਠੀਕ ਹੈ। ਇੱਕ ਵੀਜ਼ਾ ਅਲੱਗ ਹੁੰਦਾ, ਇੱਕ ਆਪਣਾ ਕੈਰੀਅਰ ਅਲੱਗ ਹੁੰਦਾ,
ਤੁਸੀਂ ਹੁਣ ਸਪੋਜ਼ ਕਰੋ ਗਲਤ ਕੋਰਸ ਯੂਜ਼ ਕਰਕੇ ਤੁਸੀਂ ਵੀਜ਼ਾ ਲੈ ਕੇ ਵੀ ਚਲੇ ਜਾਂਦੇ ਹੋ, ਉੱਥੇ ਤੁਹਾਡਾ ਟਾਈਮ ਵੇਸਟ ਹੁੰਦਾ, ਉੱਥੇ ਤੁਹਾਡੀ ਮਨੀ ਵੇਸਟ ਹੁੰਦੀ ਹੈ, ਫਿਰ ਤੁਸੀਂ ਅਲੱਗ ਕੋਰਸ ਲੈਂਦੇ ਹੋ, ਉਹਦੇ ਨਾਲ ਹੋਰ ਹਰਾਸਮੈਂਟ ਹੁੰਦੀ ਹੈ ਤੁਹਾਨੂੰ, ਤੁਹਾਨੂੰ ਆਪਣਾ ਸਟੱਡੀ ਪਰਮਿਟ ਚੇਂਜ ਕਰਾਉਣਾ ਪੈਂਦਾ, DLI ਨੰਬਰ ਚੇਂਜ ਕਰਾਉਣਾ ਪੈਂਦਾ। ਮੇਰੇ ਵੱਲੋਂ ਇਹ ਹੋਊਗਾ ਕਿ ਤੁਸੀਂ ਆਪਣਾ ਜਿਹੜਾ ਹੈਗਾ ਕਰੀਅਰ ਕਾਉਂਸਲਿੰਗ ਪਹਿਲਾਂ ਕਰਾਓ, ਆਪਣਾ ਕੋਰਸ ਚੂਜ਼ ਕਰੋ ਕਿ ਕਿਹੜਾ ਚੂਜ਼ ਕਰਨਾ ਚਾਹੁੰਦੇ ਹੋ। ਹੁਣ ਸਪੋਜ਼ ਕਰੋ ਤੁਸੀਂ ਕੋਰਸ ਚੂਜ਼ ਕਰ ਲੈਂਦੇ ਹੋ ਇੱਕ, ਅਤੇ ਉਹ ਸੇਮ ਕੋਰਸ ਕਿਸੇ ਹੋਰ ਸ਼ਹਿਰ ਦੇ ਵਿੱਚ ਹਾਫ ਅਮਾਊਂਟ 'ਤੇ ਮਿਲ ਰਿਹਾ, ਅਪਰੋਕਸੀਮੇਟਲੀ ਜਿਵੇਂ 2.2 lakhs ਪਰ ਸਮੈਸਟਰ ਫੀਸ ਹੈਗੀ ਹੈ ਕਈ ਕਾਲਜ ਦੀ, ਕਈ ਕਾਲਜ ਦੀ 4.5 lakh 5 lakh ਤੱਕ ਵੀ ਚਲੇ ਜਾਂਦੀ ਹੈ। ਜੇ ਤੁਸੀਂ ਉਹੋ ਜਿਹੇ ਸੇਮ ਕੋਰਸ ਚੂਜ਼ ਕਰ ਰਹੇ ਹੋ, ਰੈਂਕਿੰਗ ਸਿਮਿਲਰ ਹੈਗੀ ਹੈ ਕਾਲਜ ਜਾਂ ਯੂਨੀਵਰਸਿਟੀ ਦੀ, ਤਾਂ ਮੇਰੇ ਵੱਲੋਂ ਇਹ ਰਿਕਮੈਂਡੇਸ਼ਨ ਹੋਊਗੀ ਤੁਹਾਨੂੰ ਕਿ ਆਪਣੇ ਉਸ ਥਾਂ ਨੂੰ ਚੂਜ਼ ਕਰੋ ਜਿੱਥੇ ਤੁਹਾਡੀ ਫੀਸ ਘੱਟ ਹੈਗੀ ਹੈ। ਕੰਸਲਟੈਂਟਸ ਨੇ ਉਹੀ ਪ੍ਰਮੋਟ ਕਰਨੇ ਆ ਕਾਲਜਿਸ ਜਿਹਦੀ ਫੀਸ ਜ਼ਿਆਦਾ ਹੈ, ਕਿਉਂਕਿ ਉਹਨਾਂ ਨੂੰ ਆਉਂਦੀ ਹੈ ਕਮਿਸ਼ਨ ਸਾਰਿਆਂ ਨੂੰ, ਠੀਕ ਹੈ। ਜਿੰਨੀ ਜ਼ਿਆਦਾ ਟਿਊਸ਼ਨ ਫੀਸ 'ਚ ਕਮਿਸ਼ਨ ਹੋਊਗੀ, ਉਨਾ ਜ਼ਿਆਦਾ ਉਹਨਾਂ ਨੂੰ ਫਾਇਦਾ। ਮੇਰੇ ਵੱਲੋਂ ਇਹ ਹੁੰਦਾ ਕਿ ਬੱਚਾ ਸਹੀ ਥਾਂ 'ਤੇ ਜਾਏ। ਥੈਂਕ ਯੂ ਯਸ਼ਵਿੰਦਰ ਜੀ, ਬਹੁਤ ਮਿਹਰਬਾਨੀ, ਬਹੁਤ ਅੱਛਾ ਟੈਕਨੀਕਲ ਸ਼ੋਅ ਸੀਗਾ ਤੁਹਾਡਾ। ਬਤੌਰ ICCRC ਮੈਂਬਰ ਤੁਸੀਂ ਕਾਫੀ ਜਾਣਕਾਰੀ ਡੀਪਲੀ ਜਾਣਕਾਰੀ ਦਿੱਤੀ ਹੈ। ਜਿੰਨੇ ਵੀ ਹੋ ਸਕਿਆ ਅਸੀਂ ਗੱਲਾਂ ਬਾਤਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਵੀ ਜਿਹੜੇ ਵਿਦਿਆਰਥੀ ਕੈਨੇਡਾ ਦੇ ਵਿੱਚ SPP ਤਹਿਤ ਜਨਰਲ ਕੈਟਾਗਰੀ ਤਹਿਤ ਪੱਕੇ ਤੌਰ 'ਤੇ ਕਿਸੇ ਵੀ ਕੈਟਾਗਰੀ ਤਹਿਤ ਤੁਸੀਂ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਹੋ, ਇਹਨਾਂ ਤੋਂ ਰਾਏ ਲੈ ਸਕਦੇ ਹੋ, ਕਿਉਂਕਿ ICCRC ਮੈਂਬਰ ਹੋਣ ਦੇ ਨਾਤੇ ਤੁਹਾਨੂੰ ਡਾਇਰੈਕਟ ਟਾਈ ਅਪਸ ਇਹਨਾਂ ਦੇ ਸਾਰੇ SPP ਕਾਲਜਿਸ ਦੇ ਨਾਲ, ਬਹੁਤ ਸਾਰੇ ਕਾਲਜਿਸ ਦੇ ਯੂਨੀਵਰਸਿਟੀਜ਼ ਦੇ ਨਾਲ ਹੈਗੇ, ਤੁਹਾਨੂੰ ਉੱਥੇ ਭੇਜ ਕੇ ਇੱਕ ਚੰਗੀ ਗਾਈਡੈਂਸ ਜਿਹੜੀ ਹੈਗੀ ਨੇ ਦੇ ਸਕਦੇ ਨੇ। ਥੈਂਕ ਯੂ ਜੀ, ਮਿਹਰਬਾਨੀ, ਸ਼ੁਕਰੀਆ। ਦਰਸ਼ਕਾਂ ਦਾ ਵੀ ਧੰਨਵਾਦ।